अस्सलाम वालेकुम नाज़रीन, आज साढ़े नाल यूसुफ साहब है ने, यूनस साहब चाटवाले बड़े मशहूर सी, पाकिस्तान के मशहूरों मारूफ सी। तो मैं जितों तक याद पैंदा है कि वो जर्मनी जो आए ने उन्होंने कोई चंद एक साल लगाए ने, फिर वो बाद बाद चो नहीं सुने गा। तो अज उन्होंने बेटे ने यूसुफ साहब, तो इन्होंने पूछने कि वाकई ढे वाल साहब ने लगाए से जर्मनी चाट। अस्सलाम वालेकुम जी, वालेकुम सलाम। ठीक है, अलहमदुल्ला। मैं पाकिस्तान टीवी इंटरनेशनल की तरफ हूँ। नईम साहब, हाँ जी, जजाक अल्लाह। जजाक अल्लाह, बहुत शुक्रिया। सर मैं पूछना कि अपने वालिद साहब का थोड़ी जी तारफ करवा दो दोस्तों, जिन्हें नहीं पता उन्होंने पता चल जाए, मगर रब वादा तो मेरे बच्चा बच्चा जानता है। लोग ने जामिया के तमाम रबियां जेड़े के 2000 कह लो के अपना तकरीबन 4-5 तक अच्छा जामिया पढ़ते रहे ने, उस तो पहले दे जिन्हें रबियां सन। अच्छा, मेरे वालिद साहब का क्योंकि जामे सामने उन्होंने दुकान होंगी सी, पहले उस रेहड़ी के उत्ते आगाज किया मंडी तो। अच्छा, सन रस्ता चौक जो रेलवे रोड के बिल्कुल सामने उत्थे लगाते सर, फिर उस उन्होंने बरकत दी उसके नाल जरा जामिया रोड के उत्ते जामिया सामने बिल्कुल वो उन्होंने तीन दुकान लिया, वो जी एक पहले कोऑपरेटिव सोसाइटी से एक तो मेरे वालद साहब कहने दसन के कबूतर बैंक से असल कोऑपरेटिव में तो लैके लोग पैसे ना कर बेटा पैसे लैके नपके मुड़के। अच्छा, तो काफ़ी लोगों बेचारे ने कुछ खुशियां भी कीतियाँ, काफ़ी मसायल उस टाइम बने तो बस वो जगह उन्होंने कोल सी, बड़ा अर्सा उन्होंने को रही। 2007 फिर मैं उस जगह से पिज़्ज़ा हाउस बनाया, तो जरा कि मुड़के चरगा उस 2011 खत्म होया, तो मैं उस जगह पर आ गया। तो मेरे वालद साहब 2003 गए थे जर्मनी, लिखा था कामर्स का पहला जलसा से उस टाइम गालबन के मैटकाओ की वजह के नाल इंग्लैंड जलसा नहीं होया, तो मेरा ख्याल दूर था मुशरका इंग्लैंड और मुशरका जलसा से काफ़ी गैदरिंग थी और काफ़ी माशाल्लाह मेरे वालद साहब ने तस्वीर मिली, उन्होंने अपना सर किया जो पुराने दोस्त हैं बड़े मिले, एक दोस्त बल्कि आए उतों जलसे तो बाद मैं उन्होंने पूछा, मैं क्या जी बुजुर्गों ने मुलाकात हुई, उन्हें क्या जी बड़ा मज़ा आया, तो मैं क्या फिर की सूरत हाल थी, उन्होंने दसिया कहते जी सूरत हाल कुछ इस तरह से कि दो लाइना लगिया सन एक पूछा वक्त के ना, क्योंकि पहला जलसा से सूरत का तो पहली मुलाकात वास्ते लोग बेचैन सन, तो एक लाइन लगी थी मेरे वालिद साहब को जो कह यूनस भाई और लैन जोग दर जोग लोग उन्होंने को भी कटे सर कहने बड़ा मज़ा आया बार तो अबू बार वापस इस टाइम आया उन्होंने दसिया कहने कि वो सूरत हाल आया थी कि पूरे बैंकपट का तो आस पास जिन्ना दही से खत्म हो गया। अच्छा, तो दूरों जाके तो दो तीन गड्डिया लगिया रही जड़िया कि दही कट्ठा कर दी रही वास्ते। अच्छा, तो वह माशाला काफ़ी रौनक थी, दो साल उन्होंने स्टाल लगाया माशाला, तो जिन्हें पुराने लोग गए सन सारे ने उसे बड़ा माशाला मैनू भी याद है, मैं उदो जर्मनी सी ते अक्सर दोस्त खड़े खड़े यकदम गल करते, ओए चाट खाधी कितों, ओ यूनस साहब ने चाट लाई है जलसे दे आना, ओ मैं एक दो साल ते मैं भी मेरे चंद साल सुनता रहा वहां, फिर बाद चो नहीं मैंने पता चलिया। अच्छा अच्छा, दूसरे साल जरा ना तबीयत उन्होंने खराब हो गई सर, वो फिर जो इतने आए ने तो आके तो संभल नहीं सके ज्यादा। अच्छा, बहरहाल तो मतलब कि तबीयत उन्होंने खराब हुई तो उन्होंने 2005 19 फरवरी में पास हुई। अच्छा, अगर कोई तुहानू कोई अंदाजा होए कि उन्होंने रात सी अपना ईद वाला अगले दिन ईद सी। अच्छा, बकरा ईद सी रात में उसको बोल दो ना सुबह ईद की नमाज तो पहले जरा फिर जनाजा नमाज फजर के नाल लोगों का आया सी दार अहमद बस्ती दे सही सदर साहब का उस टाइम ख्वाजा मुबारक साहब उन्होंने जनाजा पढ़ाया था मैं कल सही काफ़ी लोग जिन्हें फ्री को सकते थे उन्होंने गए थे तो बार। अच्छा, अगर जो लोग जानते हैं मेरे वालद साहब के वास्ते दुआ करना नफरत दी अल्लाह ताला उन्हें तरीके रहमत करे और सानू उन्हां दी साइयां कायम रखने की तौफीक अता करे और अगे मेरे बच्चों की उन्होंने
ਸਹੀ ਠੀਕ। ਇਸ ਤੋਂ ਇਲਾਵਾ ਅਗਰ ਕੋਈ ਯਾਦ ਹੋਏ ਕਿ ਉਹਨਾਂ ਨੇ ਇਬਤਦਾ ਕਦੋਂ ਕੀਤੀ ਸੀ ਇਸ ਕਾਰੋਬਾਰ ਦੀ? ਇਹ ਮੇਰੀ ਪੈਦਾਇਸ਼ ਤੋਂ ਪਹਿਲੇ ਦਾ ਵਾਕਿਆ ਜੀ, ਮੇਰਾ ਖਿਆਲ ਇਸ ਤੱਕ ਜਾਂ ਫਿਰ ਮੇਰੀ ਹੋਸ਼ ਨਹੀਂ ਸੀ ਬਹਰਾਲ। ਅੱਛਾ, ਇਸ ਤੱਕ ਮੇਰਾ ਖਿਆਲ ਹੈ ਤੇ ਮੇਰੀ 74 ਦੀ ਜਿਹੜਾ ਵੇ ਪੈਦਾਇਸ਼ ਹੈ ਤੇ ਉਹਨਾਂ ਦੀ ਵੀ 73 ਜਾਂ 74 ਸੀ ਉਹਨਾਂ ਨੇ। ਅੱਛਾ, ਸਹੀ ਠੀਕ ਹੈ। ਇਸ ਕਾਰੋਬਾਰ ਦਾ ਔਰ ਮਤਲਬ ਹੈ ਕਿ ਰਵਾ ਦੀ ਜਿਹੜੀ ਫੇਮਸ ਇੱਕ ਫਰੂਟ ਚਾਟ ਸੀ ਉਹਨਾਂ ਦਾ, ਉਹ ਹਰ ਬੰਦੇ ਨੇ, ਮੈਨੂੰ ਯਾਦ ਹੈ ਕਿ ਆਪਣੇ ਬਚਪਨ 'ਚ ਮੈਂ ਇਸਲਾਮਾਬਾਦ ਹੁੰਦਾ ਸੀ ਉੱਥੇ ਆਉਣਾ ਅਤੇ ਲੋਕਾਂ ਨੇ ਕਈ ਦਫ਼ਾ ਟਾਂਗੇ 'ਤੇ ਸਵਾਰੀਆਂ ਆਉਣੀਆਂ, ਟਾਂਗੇ ਚੱਲਦੇ ਹੁੰਦੇ। ਅੱਛਾ, ਅਤੇ ਬਾਹਰ ਆ ਕੇ ਰੁਕਣਾ, ਉੱਥੇ ਸਮਾਨ ਪਿਆ, ਲੋਕ ਉੱਤਰ ਕੇ ਮੈਂ ਕਿਹਾ ਇਹਨਾਂ ਨੂੰ ਕੀ ਹੋ ਗਿਆ, ਬੰਦੇ ਨੇ ਪੁੱਛਿਆ, ਮੈਂ ਕਿਹਾ ਜੀ ਕਹਿ ਰਹੀਏ ਅਤੇ ਕੋਈ ਟਾਂਗਾ ਰੋਕ ਕੇ ਅਤੇ ਮਤਲਬ ਕਹਿੰਦੇ ਨਹੀਂ, ਅਸੀਂ ਰੱਬੇ ਆਉਂਦੇ ਹਾਂ ਜਿਸ ਟਾਈਮ ਪਹਿਲੇ ਟਾਂਗੇ 'ਤੇ ਆ ਕੇ ਅਤੇ ਚਾਟ ਖਾਈ ਸੀ, ਉਸ ਤੋਂ ਬਾਅਦ ਘਰ ਜਾਈਦਾ। ਸਹੀ, ਬਹੁਤ ਜ਼ਬਰਦਸਤ। ਹਰਦੀ ਲਜ਼ੀਜ਼ ਇਸ ਲਿਹਾਜ਼ ਸੀ ਕਿ ਉਹ ਸ਼ਗੁਫਤਾ ਮਿਜ਼ਾਜ ਰੱਖਦੇ ਸਨ ਬਹੁਤ ਜ਼ਿਆਦਾ, ਹਰ ਇੱਕ ਦੇ ਨਾਲ ਸ਼ਗੁਫਤਗੀ ਦੇ ਨਾਲ ਜਿਹੜਾ ਇਹਨਾਂ ਨੂੰ ਪੇਸ਼ ਆਉਣਾ। ਔਰ ਮੈਨੂੰ ਇਸ ਤਰ੍ਹਾਂ ਯਾਦ ਹੈ ਕਿ ਉੱਥੇ ਅਗਰ ਕੋਈ ਗੱਲਾਂ ਬਾਤਾਂ ਜੋ ਰਵਾਦੀ ਸ਼ੁਰੂ ਹੋਣ ਨਾ ਤੇ ਉਹਦੇ ਵਿੱਚ ਜ਼ਿਕਰ ਹੋ ਜਾਂਦਾ ਕਿਤੇ ਨਾ ਕਿਤੇ ਨਾ ਤੁਹਾਡੇ ਅਬੂ ਦਾ ਵੀ, ਉਹਨਾਂ ਦੇ ਫਰੂਟ ਚਾਟ ਦਾ। ਬਿਲਕੁਲ, ਜਿਸ ਤਰ੍ਹਾਂ ਹੁਣ ਮਨਾਨ ਸਾਹਿਬ ਆਈਸਕ੍ਰੀਮ ਵਾਲੇ ਨੇ, ਹਾਂ ਉਹ ਵੀ ਜ਼ਿਕਰ ਲਾਜ਼ਮੀ ਹੁੰਦਾ ਹੋਏਗਾ। ਮੇਰੇ ਵਾਲਦ ਸਾਹਿਬ ਨੇ ਫਰੂਟ ਚਾਟ, ਫਿਰ ਆਪਣਾ ਅਲੀ ਕਬਾਬਾ ਵਾਲੇ ਹੁੰਦੇ, ਅਲੀ ਸਾਹਿਬ ਬਿਲਕੁਲ, ਇੱਕ ਬਾਊ ਜਿਹੜਾ ਕੁਲਫੀਆਂ ਵਾਲਾ ਹੁੰਦਾ, ਬਾਊ ਕੁਲਫੀਆਂ ਵਾਲਾ ਬਿਲਕੁਲ। ਮਤਲਬ ਹੈ ਕਿ ਬੜੇ ਲੋਕਾਂ ਦਾ ਬੜਾ ਟਾਈਮ ਗੁਜ਼ਰਿਆ ਜੀ, ਜਿਹੜਾ ਕਿ ਦਬਾ ਨੂੰ ਸਰਵ ਕੀਤਾ ਇਹਨਾਂ ਲੋਕਾਂ ਨੇ, ਔਰ ਮਿਹਨਤੀ ਲੋਕ ਸਨ ਸਹੀ, ਔਰ ਆਖਰੀ ਦਮ ਤੱਕ ਮਿਹਨਤ ਕਰਨ ਵਾਲੇ ਅਤੇ ਜਿਹੜੇ ਵੀ ਲੋਕ ਗੁਜ਼ਰੇ ਨੇ ਸਾਰੇ ਅੰਕਲ ਮਨਾਨ ਸਨ, ਉਹਨਾਂ ਨੇ ਵੀ ਆਖਰੀ ਦਿਨ ਤੱਕ ਮਾਸ਼ਾਅੱਲਾ ਵਰਕਿੰਗ ਵਿੱਚ ਸਨ। ਬਹੁਤ ਕੁਰਕੀਆਂ ਵਾਲੇ ਦਾ ਵੀ ਇਸ ਤਰ੍ਹਾਂ ਸੀ, ਅਤੇ ਅਲੀ ਵਗੈਰਾ ਦਾ ਜਿਹੜੇ ਸਨ ਵਾਲਦ, ਅਲੀ ਨਾਮ ਸੀ, ਉਹਦਾ ਮੈਨੂੰ ਨਾਮ ਤਾਂ ਨਹੀਂ ਪਤਾ, ਲੇਕਿਨ ਉਹ ਵੀ ਹੈ ਕਿ ਆਖਰੀ ਟਾਈਮ ਤੱਕ ਮੇਰੇ ਵਾਲਦ ਸਾਹਿਬ ਵੀ ਆਖਰੀ ਦਿਨ ਤੱਕ ਸੁਬਹਾ, ਮਤਲਬ ਇੱਕ ਦਿਨ ਪਹਿਲੇ ਹੀ ਤੋਂ ਸਾਰੀ ਸ਼ੋਪਿੰਗ ਕਰਕੇ, ਮੈਨੂੰ ਯਾਦ ਅੱਛੀ ਤਰ੍ਹਾਂ ਸੁਬਹਾ ਮੰਡੀ ਗਏ ਅਤੇ ਨਾਲ ਮੇਰੇ ਸਾਰਾ ਫਰੂਟ ਵਗੈਰਾ, ਫਰੂਟ ਚਾਟ ਦਾ ਸਾਰਾ ਈਦ ਦੇ 3 ਦਿਨ ਦਾ ਮਾਲ ਲੈ ਕੇ ਆਏ ਨੇ, ਲੇਕਿਨ ਇਹ ਕਿ ਆ ਕੇ ਸ਼ਾਮ ਨੂੰ ਤਬੀਅਤ ਖਰਾਬ ਹੋਈ ਹੈ ਅਤੇ ਕੋਈ ਫਿਰ ਬਸ ਖਰਾਬ ਹੋ ਗਈ, ਅਤੇ ਲੇਕਿਨ ਚੱਲਦੇ ਫਿਰਦੇ ਬਿਲਕੁਲ, ਕੋਈ ਕਿਸੇ ਕਿਸਮ ਦੀ ਟੈਨਸ਼ਨ ਜਾਂ ਕੋਈ ਮੁਹਤਾਜੀ ਨਹੀਂ ਆਈ, ਅਤੇ ਬਸ ਉਹ ਇੱਕ ਟਾਈਮ ਸੀ। ਬਸ ਇਹ ਬੜੀਆਂ ਪਿਆਰੀਆਂ ਹਸਤੀਆਂ ਨੇ। ਮੇਰੇ ਵਾਲਦ ਸਾਹਿਬ ਦਾ ਪਿਛਲੇ ਦਿਨ ਵਿੱਚ ਇੰਤਕਾਲ ਹੋਇਆ, ਅਤੇ ਮੇਰੀ ਉਮਰ ਹੁਣ ਤਕਰੀਬਨ 50 ਸਾਲ ਲਈ, ਮਗਰ ਜਿਸ 90 ਦੀ ਫਾਤ ਹੋਈ ਹੈ, ਮੈਨੂੰ ਇਸ ਲੱਗਦਾ ਸੀ ਮੈਂ ਬਹੁਤ ਛੋਟਾ ਅਤੇ ਇਹ ਜਲਦੀ ਹਾਦਸਾ ਪੇਸ਼ ਆ ਗਿਆ ਨਾ, ਮਗਰ ਦੋਸਤਾਂ ਨੇ ਜੀ ਅਸਲ ਅਨਮੋਲ ਕਿਹਾ ਜਾ ਸਕਦਾ, ਅਨਮੋਲ ਅਨਮੋਲ ਦੁਬਾਰਾ ਤੁਸੀਂ ਨਹੀਂ ਲੱਗ ਸਕਦੇ ਨਹੀਂ। ਅਤੇ ਯੂਸਫ ਭਾਈ ਇੱਕ ਹੋਰ ਚੀਜ਼, ਮੈਂ ਨਾ ਬਹੁਤ ਸਾਰੇ ਦੋਸਤਾਂ ਨੂੰ ਦੇਖਿਆ ਆਪਣੀ ਜ਼ਿੰਦਗੀ 'ਚ, ਬਹੁਤ ਸਾਰੇ ਲੋਕਾਂ ਨੂੰ, ਦੋਸਤਾਂ ਨੂੰ ਮੈਸੇਜ ਸੁਣੇ ਨੇ ਕਿ ਦੁਆ ਕਰਨਾ ਯਾਰ ਅੱਲਾਹ ਤਾਲਾ ਮੇਰੇ ਵਾਲਦ ਸਾਹਿਬ ਦਾ ਖਾਤਮਾ ਬਿਲ ਖੈਰ ਕਰ ਦੇ, ਵਾਲਦਾ ਦਾ ਕਰ ਦੇ ਜਾਂ ਕਿਸੇ ਹੋਰ ਦਾ। ਮਗਰ ਮੈਨੂੰ ਇੱਕ ਹੈਰਤ ਹੁੰਦੀ ਹੈ ਕਿ ਮੈਂ ਆਪਣੀ ਜ਼ਿੰਦਗੀ 'ਚ ਕਦੀ ਕਿਸੇ ਬਾਪ ਨੂੰ ਇਹ ਨਹੀਂ ਕਹਿੰਦੇ ਸੁਣਿਆ ਕਿ ਮੇਰੇ 10 ਬੱਚੇ ਨੇ, ਅੱਲਾ ਮੇਰੇ 5 ਬੱਚਿਆਂ ਦਾ ਖਾਤਮਾ ਬਿਲ ਖੈਰ ਕਰ ਦੇ, ਮੇਰੇ ਕੋਲ ਰੋਜ਼ੀ ਨਹੀਂ ਪੂਰੀ ਹੁੰਦੀ। ਇਹ ਕਦੀ ਨਹੀਂ ਮੈਂ ਸੁਣੇਗਾ, ਮੇਰੇ ਕੰਨ ਇਸ ਦੀ ਗਵਾਹੀ ਦਿੰਦੇ ਨੇ। ਮੈਂ ਕੁਰਾਨ 'ਤੇ ਹੱਥ ਰੱਖ ਕੇ ਕਹਿ ਸਕਦਾ ਵਾਂ ਕਿ ਮੈਂ ਅੱਜ ਤੱਕ ਕਿਸੇ ਬਾਪ ਕੋਲੋਂ ਇਹ ਨਹੀਂ ਸੁਣਿਆ ਕਿ ਮੇਰੇ ਬੱਚਿਆਂ ਦਾ ਖਾਤਮਾ ਬਿਲ ਖੈਰ ਹੋ ਜਾਵੇ। ਅਤੇ ਉਸ ਇੱਕਾ ਦੁੱਕਾ ਵਾਕਿਆ ਉੱਥੇ ਹੁੰਦੇ ਰਹਿੰਦੇ ਨੇ, ਕੋਈ ਜਨੂਨੀ ਹੁੰਦੇ ਨੇ ਜੋ ਆਪਣੀ ਔਲਾਦ ਨੂੰ ਕਤਲ ਕਰ ਦਿੰਦੇ ਨੇ ਜਨੂਨ 'ਚ ਆ ਕੇ, ਮਗਰ ਮੈਂ ਕਿਸੇ ਬਾਪ ਦੇ ਮੂੰਹ 'ਚੋਂ ਜਾਂ ਮਾਂ ਦੇ ਮੂੰਹ 'ਚੋਂ ਨਹੀਂ ਸੁਣਿਆ। ਉਹ ਸੁੱਕੀ ਰੋਟੀ ਖਾ ਲੈਂਦੇ ਨੇ, ਉਹ ਭੁੱਖੇ ਰਹਿ ਲੈਂਦੇ ਨੇ, ਭੁੱਖਾਂ ਬਰਦਾਸ਼ਤ ਕਰ ਲੈਂਦੇ ਨੇ, ਮਗਰ ਆਪਣੇ ਬੱਚਿਆਂ ਦੇ ਮੂੰਹ ਦੇ ਵਿੱਚ ਕੁਛ ਨਾ ਕੁਛ ਪਾਉਂਦੇ ਹੈਗੇ ਨੇ। ਬਿਲਕੁਲ, ਅਤੇ ਦੋਸਤਾਂ ਨੂੰ ਇਹੀ ਦਰਖਾਸਤ ਹੈ ਕਿ ਜੈਸਾ ਯੂਸਫ ਭਾਈ ਨੇ ਦੱਸਿਆ
ਤੇ ਉਹਨਾਂ ਦੇ ਵਾਲਦ ਸਾਹਿਬ ਦੀ ਮਕਸਦ ਲਈ ਦੁਆ ਕਰਨ, ਇਸ ਤਰ੍ਹਾਂ ਮੇਰੇ ਵਾਲਦ ਸਾਹਿਬ ਦੀ ਮਕਸਦ ਲਈ ਵੀ, ਬਲਕਿ ਜਿੰਨੇ ਲੋਕ ਫੋਤ ਹੋ ਗਏ ਨੇ ਉਹਨਾਂ ਦੀ ਮਕਸਦ ਲਈ ਅਸੀਂ ਦੁਆ ਕਰਾਂਗੇ ਅਤੇ ਅੱਲਾਹ ਤਾਲਾ ਸਾਡੇ ਵਾਲਦਿਆਂ ਦੀ ਮਕਸਦ ਕਰ ਦੇਗਾ। ਅਤੇ ਬਹੁਤ ਸ਼ੁਕਰੀਆ ਭਾਈ ਯੂਸਫ, ਤੁਸੀਂ ਟਾਈਮ ਦਿੱਤਾ। ਅਤੇ ਇਸ ਟਾਈਮ ਨੋਰਮਲ ਬਾਹਰ ਸਨਾਟਾ ਵੇ ਰਾਤ ਦਾ ਟਾਈਮ ਹੈ ਅਤੇ ਮੈਨੂੰ ਮੌਕਾ ਮਿਲ ਗਿਆ, ਵਰਨਾ ਸ਼ਾਪ ਦੇ ਵਿੱਚ ਇੰਨਾ ਬੰਦਾ ਬਿਜ਼ੀ ਹੁੰਦਾ ਗੱਲ ਵੀ ਨਹੀਂ ਕਰ ਸਕਦਾ। ਅਤੇ ਇਸ ਟਾਈਮ ਬਹੁਤ ਮੇਰੇ ਕੋਲ ਕੋਈ ਸ਼ਾਪ ਨਹੀਂ ਖੁੱਲ੍ਹੀ ਅਤੇ ਇਹਨਾਂ ਦੀ ਡਿਲੀਵਰੀ ਹੁਣ ਥੋੜ੍ਹੀ ਦੇਰ ਪਹਿਲੇ ਵੀ ਗਈ ਹੈ, 1 ਵਜੇ ਤੱਕ ਹੁੰਦੇ। ਸਹੀ, ਬਹੁਤ ਸ਼ੁਕਰੀਆ ਤੁਸੀਂ ਹੱਸਦਾ ਵੱਸਦਾ ਪਾਕਿਸਤਾਨ ਟੀ ਵੀ ਇੰਟਰਨੈਸ਼ਨਲ ਨੂੰ ਟਾਈਮ ਦਿੱਤਾ ਤੁਹਾਡੇ। ਅੱਛਾ, ਕੋਈ ਤੁਹਾਡੇ ਕੋਈ ਜ਼ਿਕਰੀ ਯਾਰ ਜਾਂ ਯਾਦ ਆਉਣ ਵਾਲੇ ਜਾਂ ਹਮ ਪੱਲਾ ਉਹਨਾਂ ਨੂੰ ਕੋਈ ਸਲਾਮ ਦਾ ਕਹਿੰਦੇ ਕਹਿਣਾ ਚਾਹੁੰਦੇ ਸਾਡੇ ਚੈਨਲ ਦੇ ਥਰੂ? ਸਾਰੇ ਦੋਸਤ ਲਿੰਕ ਭੇਜ ਨੇ ਮੇਰੇ। ਅੱਛਾ, ਸਲਾਮ ਦਾ ਕਰਦੇ ਰਹੀਦਾ, ਬਾਕੀ ਜਿਹੜੇ ਦੋਸਤ ਵੀ ਮੈਨੂੰ ਪਹਿਚਾਣਦੇ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਸਲਾਮ ਅਲੈਕੁਮ ਰਹਿਮਤੁੱਲਾ। ਜਜ਼ਾਕ ਅੱਲਾਹ ਸਰ, ਬਹੁਤ ਬੜਾ ਸਲਾਮ ਸਰ, ਪਿਆਰ। ਜਜ਼ਾਕ ਅੱਲਾਹ ਸਰ, ਬਹੁਤ